ਕਿੱਕ ਬਾਕਸਿੰਗ ਖੇਡਿਆ ਜੀ। ਪਹਿਲਾਂ ਜੋਨ ਮਾਈਂਡ ਸੀਬਾ ਇੰਟਰਨੈਸ਼ਨਲ ਪਬਲਿਕ ਖੇਡਿਆ ਜੀ, ਉੱਥੋਂ ਜਿੱਤਿਆ ਜੀ। ਫਿਰ ਮੈਂ ਜ਼ਿਲ੍ਹਾ ਖੇਡਿਆ ਜੀ ਜੋ ਚੀਮੇ ਹੋਇਆ ਸੀ, ਫਿਰ ਮੈਂ ਉੱਥੋਂ ਵੀ ਜਿੱਤਿਆ। ਫਿਰ ਹੁਸ਼ਿਆਰਪੁਰ ਜੀ ਸਟੇਟ ਖੇਡਾਂ ਹੋਈਆਂ ਜੀ ਕਿੱਕ ਬਾਕਸਿੰਗ ਨੇ, ਫਿਰ ਮੈਂ ਉੱਥੋਂ ਜਿੱਤਿਆ ਜੀ। ਫਿਰ ਉਦੋਂ ਬਾਅਦ ਨੈਸ਼ਨਲ ਕੈਂਪ ਖਾਤਰ ਸਿਲੈਕਟ ਹੋਇਆ ਜੀ, ਫਿਰ ਉੱਥੇ ਅੰਮ੍ਰਿਤਸਰ ਵਿਖੇ ਜੀ ਮੇਰਾ ਗੋਲਡ ਮੈਡਲ ਆਇਆ ਨੈਸ਼ਨਲ ਵਿੱਚੋਂ ਜੀ। ਹੁਣ ਅੱਗੇ ਕੀ ਤਿਆਰੀ ਹੈ ਤੇਰੀ, ਕਿੱਥੇ ਖੇਡਣ ਦੀ ਤਿਆਰੀ ਹੈ? ਅੱਗੇ ਇੰਡੀਆ ਕੈਂਪ ਲੱਗਣਾ ਜੀ, ਫਿਰ ਇੰਡੀਆ ਕੈਂਪ ਜੇ ਸਿਲੈਕਟ ਹੋਏ ਫਿਰ ਮੈਂ ਫੋਰਨ ਖੇਡਣੀ ਆਉਂਗੀ। ਇਹ ਹਰਮਨ ਸਿੰਘ ਭੁੱਲਰ ਜੀ, ਸਰਕਾਰੀ ਹਾਈ ਸਕੂਲ ਕੋਟਲੇਲ, 8ਵੀਂ ਜਮਾਤ ਦਾ ਵਿਦਿਆਰਥੀ ਸੀ ਜਿਹੜਾ ਹੁਣ 9ਵੀਂ 'ਚ ਹੋ ਗਿਆ ਜੀ। ਪਹਿਲਾਂ ਇਹ ਜੋਨ ਖੇਡਿਆ ਜੋ ਸੀਬਾ ਇੰਟਰਨੈਸ਼ਨਲ ਪਬਲਿਕ ਸਕੂਲ 'ਚ ਹੋਈ, ਫਿਰ ਜ਼ਿਲ੍ਹਾ ਖੇਡਿਆ ਭਿੱਖੀ ਉੱਥੇ, ਸੋਰੀ ਚੀਮਾ ਉੱਥੇ ਜਿੱਤਿਆ ਜੀ। ਫਿਰ ਪੰਜਾਬ ਹੁਸ਼ਿਆਰਪੁਰ ਹੋਈ ਉੱਥੇ ਜਿੱਤਿਆ ਜੀ। ਹੁਣ ਨੈਸ਼ਨਲ ਹੋਈ ਅੰਮ੍ਰਿਤਸਰ ਉੱਥੇ ਜਿੱਤ ਕੇ ਆਇਆ। ਅਤੇ ਓਪਨ ਪੰਜਾਬ ਜੀ ਪਹਿਲਾਂ ਸੁਨਾਮ ਜਿੱਤਿਆ, ਅਤੇ ਨੈਸ਼ਨਲ ਫਿਰ ਜਲੰਧਰ ਹੋਈ ਜੀ, ਉੱਥੇ ਇਹਦਾ ਬਹੁਤ ਵਧੀਆ ਪ੍ਰਦਰਸ਼ਨ ਰਿਹਾ। ਅਤੇ ਇਹ ਮਤਲਬ ਕਿ ਕਿੱਕ ਬਾਕਸਿੰਗ ਜੀ, ਕਿੱਕ ਬਾਕਸਿੰਗ ਗੋਲਡ ਜੀ, ਗੋਲਡ। ਹਾਂਜੀ ਹਾਂਜੀ। ਹੁਣ ਕੀ ਤਿਆਰੀ ਕਰਾ ਰਹੇ ਹੋ ਅੱਗੇ ਵਾਸਤੇ? ਅੱਗੇ ਵਾਸਤੇ ਇਹ ਕੈਂਪ 'ਚ ਬੱਚਾ ਜਾਊਗਾ ਜੀ, ਇੰਡੀਆ ਦੇ ਕੈਂਪ ਦੇ ਵਿੱਚ, ਅਤੇ ਜੇ ਪਰਮਾਤਮਾ ਨੇ ਸੁੱਖ ਰੱਖੀ ਤਾਂ ਇੰਟਰਨੈਸ਼ਨਲ ਜ਼ਰੂਰ ਖੇਡੂਗਾ ਜੀ। ਇਹ ਸਾਲ ਤੋਂ ਲੈ ਕੇ ਗੌਰਮੈਂਟ ਹਾਈ ਸਕੂਲ ਕੋਟਲਾ ਜ਼ਿਲ੍ਹੇ ਵਿਖੇ ਪੜ੍ਹ ਰਿਹਾ ਜੀ, ਅਤੇ ਮਾਸਟਰ ਬਲਬੀਰ ਸਿੰਘ ਜੀ ਨੇ ਇਹਨਾਂ ਨੂੰ ਬਹੁਤ ਟ੍ਰੇਨਿੰਗ ਦਿੱਤੀ। ਪਹਿਲਾਂ ਘੋੜਾ ਦੇ ਵਿੱਚ ਪਾਇਆ, ਉਹ ਜ਼ਿਲ੍ਹਾ ਜਿੱਤਿਆ, ਪੰਜਾਬ ਇਹਨੂੰ ਬੁਲਾਇਆ ਨਹੀਂ ਗਿਆ। ਉਸ ਤੋਂ ਬਾਅਦ ਫਿਰ ਇਹ ਜੀ ਕਬੱਡੀ ਪਾਇਆ, ਕਬੱਡੀ ਜਿੱਤਿਆ, ਕਬੱਡੀ 'ਚ ਬਹੁਤ ਸ਼ਹਿਰ ਆਏ, ਅਤੇ ਫਿਰ ਇਹ ਕਿੱਕ ਬੋਕਸਿੰਗ ਆ ਜਿਹੜੀ, ਇਹਨੂੰ ਘਰ ਵੀ ਸਮਾਨ ਅਸੀਂ ਨੇ ਆਪਦੇ ਤੌਰ 'ਤੇ ਕਲੱਬ ਦੀ ਮਦਦ ਨਾਲ ਲਿਆਂਦਾ ਹੋਇਆ, ਕੁਛ ਪੈਸੇ ਮੈਂ ਵੀ ਅਤੇ ਕੋਈ ਕਲੱਬ ਨੇ ਦਿੱਤੇ ਸਾਡੇ ਪਿੰਡ ਦੇ ਨੇ। ਅਤੇ ਉੱਥੇ ਇਹ ਹੁਣ ਪਹਿਲਾਂ ਇਹ ਜਿੱਤਿਆ ਜੀ ਆਪਣਾ ਸੀਬਾ ਸਕੂਲ 'ਚੋਂ ਕਿੱਕ ਬੋਕਸਿੰਗ, ਉੱਥੇ ਆਇਆ। ਫਿਰ ਇਹ ਚੀਮਾ ਖੇਲ ਕੇ ਆਇਆ ਜ਼ਿਲ੍ਹਾ, ਉੱਥੇ ਜਿੱਤਿਆ ਕਿੱਕ ਬੋਕਸਿੰਗ। ਫਿਰ ਹੁਸ਼ਿਆਰਪੁਰ ਪੰਜਾਬ ਖੇਲ ਕੇ ਆਇਆ ਜੀ, ਇਹ ਉੱਥੇ ਕਿੱਕ ਬੋਕਸਿੰਗ ਜਿੱਤਿਆ। ਹੁਣ ਇਹ 1 ਤਰੀਕ ਤੋਂ ਲੈ ਕੇ, ਅਪ੍ਰੈਲ ਤੋਂ ਲੈ ਕੇ ਟ੍ਰੇਨਿੰਗ 'ਤੇ ਗਿਆ ਹੋਇਆ ਸੀ ਅੰਮ੍ਰਿਤਸਰ ਸਾਹਿਬ, ਉੱਥੇ ਇਹਨੂੰ ਖੇਡਾਂ ਕਰਾਈਆਂ ਜਾਂਦੀਆਂ। ਉਸ ਤੋਂ ਬਾਅਦ ਇਹਦੀ ਕੁਦਰਤੀ ਤੌਰ 'ਤੇ 7 ਤਰੀਕ ਨੂੰ 6 ਤਰੀਕ ਨੂੰ ਆ ਗਿਆ ਵੀ ਅੰਮ੍ਰਿਤਸਰ ਸਾਹਿਬ ਇੰਡੀਆ ਦੀਆਂ ਖੇਡਾਂ ਹੋਣਗੀਆਂ। ਉੱਥੇ ਇੰਡੀਆ ਦੇ ਵਿੱਚ ਕਿੱਕ ਬੋਕਸਿੰਗ ਇਹ 3 ਮੈਚ, ਤੀਜੇ ਮੈਚ 'ਚ ਜਿੱਤੇ, 2 ਮੈਚ ਪਹਿਲੇ ਜਿੱਤ ਲਏ ਨੇ 100 ਸੂਬਿਆਂ ਤੋਂ, ਤੀਜੇ ਮੈਚ 'ਚ ਗੋਲਡਨ ਮੈਡਲ ਲੈ ਕੇ ਇਹਨੇ ਕਿੱਕ ਬੋਕਸਿੰਗ ਸਾਡੇ ਪਿੰਡ ਦਾ, ਸਾਡੇ ਲੋਕਾਂ ਦਾ, ਸਾਡੇ ਸਕੂਲ ਦਾ, ਮਾਸਟਰ ਬਲਬੀਰ ਜੀ ਦਾ, ਸਾਡੇ ਪਿੰਡ ਦਾ ਨਾਂ ਬਹੁਤ ਉੱਚਾ ਕੀਤਾ ਹੈ। ਅਤੇ ਮੇਰੀ ਲੜਕੀ ਅਤੇ ਮੇਰਾ ਜਮਾਈ ਜਗਸੀਰ ਸਿੰਘ, ਪਰਮਜੀਤ ਕੌਰ ਇਹਦੀ ਮਾਤਾ, ਉਹ ਬਹੁਤ ਮਿਹਨਤ ਕਰਦੇ ਨੇ, ਮਾਤਾ ਦੀ ਬਹੁਤ ਮਿਹਨਤ ਕਰਦੀ, ਇਹਦੇ ਪਿੱਛੇ ਸਕੂਲਾਂ 'ਚ ਪ੍ਰਾਈਵੇਟ ਵੀ ਪੜ੍ਹਾਉਂਦੀ ਹੈ ਉਹ, ਵੀ ਜੇ ਕਿਸੇ ਲੋਟੇ ਬੱਚਾ ਬਣੇ। ਹੁਣ ਮੈਂ ਬੁਲਾ ਰੱਖਿਆ ਜੀ, ਮੇਰੀ ਕੋਸ਼ਿਸ਼ ਹੈ ਵੀ ਇਹਨੂੰ ਮੈਂ ਬਾਹਰਲੇ ਦੇਸ਼ ਇਹਨੂੰ ਭੇਜਾਂ ਖੇਡਣ ਲਈ, ਔਰ ਪੜ੍ਹਾਈ ਇਹਦੀ MA ਜਿੱਥੇ ਤੱਕ ਕਰੂਗਾ ਜੀ, ਇਹਦੇ ਪਰਲੂ ਦੀ ਪੜ੍ਹਾਈ ਕਰੂਗਾ ਇਹ, ਇਹਨੂੰ ਮੈਂ ਕਰਵਾਊਂਗਾ ਆਪਦੇ ਲਵੇ, ਰਹਿ ਕੇ ਇੱਥੇ ਰੱਖੂੰਗਾ ਇਹਨੂੰ ਆਪਦੇ ਲਵੇ, ਅਤੇ ਪਿੰਡ ਦਾ ਨਾਂ ਅਤੇ ਅਸੀਂ ਆਪਦੇ ਪੰਜਾਬ ਦਾ ਨਾਂ ਉੱਚਾ ਕਰਾਂਗੇ। ਇਹ ਸਾਡਾ ਪਾਰਟੀ ਦਾ ਕੱਦ ਉੱਚਾ ਹੁੰਦਾ ਹੈ, ਲੋਕਾਂ ਨੂੰ ਨਸ਼ਾ ਤੋਂ ਪ੍ਰੇਰਿਤ ਕਰਨ ਲਈ ਪਹਿਲਾਂ ਵੀ ਅਸੀਂ ਪਿੰਡ ਦੇ ਵਿੱਚ ਅਗਵਾਈ ਕਰ ਰਹੇ ਹਾਂ, ਨੌਜਵਾਨਾਂ ਨੂੰ ਜਿਹੜਾ ਸੱਭਿਆਚਾਰ ਆਪਣਾ ਗੰਦਾ ਉਹ ਤੋਂ ਬਚ ਕੇ ਰਹਿਣ ਦੇ ਲਈ, ਅਤੇ ਚੰਗੇ ਕੰਮਾਂ ਦੇ ਵਾਸਤੇ ਅਸੀਂ ਪਿੰਡ ਦੇ ਵਿੱਚ ਇੱਕ ਗ੍ਰਾਮ ਸਭਾ ਵੀ ਬਣਾਈ ਹੋਈ ਹੈ, ਤਾਂ ਕਿ ਪਿੰਡ ਦੇ ਲੋਕਾਂ ਨੂੰ ਵਧੀਆ ਸੂਝਬੂਝ ਨਾਲ ਲੋਕਾਂ ਨੂੰ ਲਾਭਵੰਦ ਕਰਕੇ, ਨਸ਼ਾ ਤੋਂ ਪ੍ਰੇਰਿਤ ਕਰਕੇ, ਨੌਜਵਾਨਾਂ ਨੂੰ ਅਸੀਂ ਚੰਗੇ ਕੰਮਾਂ ਵੱਲ ਪਾਈਏ, ਪਿੰਡ ਦੀ ਸਫਾਈ ਕਰਾਈਏ, ਪਿੰਡ ਦੇ ਹੋਰ ਜਿਹੜੇ